हाँ जी, क्या हाल चाल है? सारा ना उम्मीद करता सारे ठीक होंगे। तो बाबियो आहो, मैनू पता आ वीडियो आप बहुत लेट करते, ठीक है पाउण तक, क्योंकि मैं लगता आखिरी पार्ट 6 जोड़ा सगा वो मैं 3 हफ्ते पहला पाया सी। हूँ आप पार्ट 7 लैके आए हैं। थोड़े चो बहुत जन ने मैनू कमेंट किया, जा मैनू मैसेज भेजते सी भी भाई बहुत लेट करता, बहुत वीडियो मतलब गैप बहुत पै गया बिच, मनो या ना मनो बहुत बिजी सके पिछले 2-3 हफ्ते। मैं सोशल मीडिया पर भी नहीं इन्ना एक्टिव सगा, पर थोड़े ना वादा किया भी आप बुक का फुल रिव्यू पावे हैं, ता करके लॉ नंबर 25 तक आप पहुँच गए सके, अद तो अगे लंघ गए, ता करके हम लॉ नंबर 26 तो शुरू करते हैं। अब पूरी करके छड़नी हूँ तो लॉ नंबर 26 कहता कीप योर हैंड्स क्लीन। हूँ स्पैशली ये उन्होंने आ जोड़े यंग बंदे ने, ठीक है, क्योंकि जो बंदा जवान होंगे उदो ये गलतियां बहुत कर जाता बंदा। कीप योर हैंड्स क्लीन भी कदे थोड़ी इमेज नू थोड़ी रेपुटेशन नू इदा वह कोई दाग ना लगे, ठीक है, उन्होंने साफ सुथरी रखो। हूँ फॉर एग्जाम्पल सोचो जे थोड़ा कित लड़ाई हो गई है, थोड़े नाल कित लड़ पे, उस थोड़ा भी नाम आ गया, ओके, थोड़ी इमेज क्लीन तो नहीं रही क्योंकि थोड़ा भी बिच नाम आ गया। जो आप किसी भी नवे बंदे नू मिलना होंदा, ओके, तो वह इज्जतदार बंदा होंदा, तो कदे भी वो कदे एजे पंगे पुंगे चो ना नहीं आया होंदा, है ना, पूरी एन उसकी इमेज वधिया होंगी। आप की कहने, आप कहने कि यार वो बहुत वधिया बंदा है ना, वो ना तो बना के रखिए कि बहुत गुड बंदा। हूँ जे उ आप पहली बार एक इदा के बंदे मिलना जो लड़ाइया च रहा हमेशा लड़ते रहेंगे ने, जो इदा के पंगिया पुंगिया जब्बा च रेंगे ने, आप फिर वो जी अपना की इंप्रैशन होंगे पहला, है ना, आप ए कहने यार थोड़ा डिस्टेंस ते ही रहिए इन्हों तो। कीप योर हैंड्स क्लीन भी जिन्ना ज्यादा थोड़ी रेपुटेशन बची रहेगी, जिन्ना ज्यादा थोड़ी इमेज वधिया बनी रहेगी ना, उन्ना थोड़ा ही फायदा। ये बुक का लॉ नंबर 27 कहता प्ले ऑन पीपल्स नीड टू बिलीव टू क्रिएट अ कल्ट लाइक फॉलोइंग। आ चीज तुम आ सुन के तो क्या होगा, आ कि कह गया है मेनली ये लॉ कहना चाहता भी कोई भी मुद्दा कोई भी चीज़ जी जिद लोग बहुत बिलीव करते हैं, ठीक है, तुम वो चीज़ का जो मेन बंदा बनोगे हैड तो लोग थोनों भी फॉलो करना शुरू करे। मैं पता हजे भी थोड़े चो कोई बहुत सारे कंफ्यूज होने, मैं थोड़ा एक एग्जाम्पल दिना बहुत सिंपल, तो एग्जाम्पल में आप यूज़ करा एंड्रयू टेट न, ठीक है, मैं पता क्योंकि काफ़ी चर्चा यदि होंगी रही है नैट पर, तुम जानते हो गए इन बहुत लोग अपने पंजाबी भी बहुत मशहूर आ। एंड्रयू टेट अपन मैट्रिक्स बारे गल करता रहा, है ना, भी बंदा मैट्रिक्स में स्टक आ, तो कहता भी तो मैट्रिक्स की चीज़ आ, मैट्रिक्स हैगी अपने अज का सिस्टम जिहड़ियां हुण गौरमेंटां ने आ सिस्टम बनाया। बंदा कहिंदे 40-50 साल काम करदा, बाद चो पेंशन ते जांदा ते ओह तुहानूं 10 साल दिंदे ने, बुढ़े जो तुसीं हो जांदे हो 10 साल आपदी जिंदगी इंजॉय कर लो, बाद चो बाकी सारी उम्र तुहानूं तो काम करवाउंदे ने। ते ओह एंड्रयू टेट ये चीज़ नूं मैट्रिक्स कहिंदा, कहिंदा ये एक तरह का एक बंदे नूं स्लेव बनाया होया, ठीक है, बंदा मजदूरी करदा रह जांदा सारी उम्र, पर असली जिहड़ी जिंदगी आ असली अपनी लाइफ इंजॉय भी नहीं कर सकता। जिहड़े लाइफ इंजॉय करते हैं दुनिया ते 2% 2-3% ही बंदे ने, ते उन्हां को दुनिया का मन लगता 80-90% वैल्थ उन्हां कोल आ, ते बाकी सारे कोल है ही नहीं। बाकी सारे लोग जिहड़े ने वो पेचैक टू पेचैक हरेक महीने की उन्हां दी तनखाह आउंदी आ, फिर वो चो कुछ का हिस्सा खर्च देंदे ने, कुछ इधर खर्चा हो जाता, बाद चो पैसे खत्म हो जाते हैं, बाद चो अगले महीने होर तनखाह आ जाती है, वह भी खर्च जाती है। बंदे को आपदे को लाइफ इंजॉय कर ली कुछ, मतलब इन्होंने सिस्टम इदा बनाया भी बंदे की जेबा च कुछ बचे ना। तो एंड्रयू टेट में यह चीज़ उन्हें मेन कहा से कहता मैट्रिक्स आए सिस्टम, कहता इस सिस्टम को मैट्रिक्स कहता भी उन्होंने इदा का सिस्टम बनाया भी बंदा स्टक रहे एक जगह, तो आप चीज़ बिलीव करते हैं, है ना। हुण जदों भी मैट्रिक्स वर्ड कहा जाता अपने मन च, चल एक तो मूवी आऊगी द मैट्रिक्स, एक नाल एंड्रयू टेट भी आऊगा, ठीक है। हूँ जे आ एग्जाम्पल तो बाद भी ना कई समझ आया मैं दस दौ, मैं नैक्सट वीडियो एक्सप्लेन कर दूंगा। ये लॉ नंबर 28 ऑथर कहता इंटरैक्शन विद बोलनैस, ओके, तुसी अपनी लाइफ में कोई भी चीज़ करने वाले होंगे हो ना, कदे भी डर के ना करया करो, वैदर वो पब्लिक स्पीकिंग होगी भी 100 बंदे मूहरे गल करना, चाहे वह इदा हो गया भी थोड़ा कोई जॉब इंटरव्यू आ, चाहे वह इदा एथलीट बंदे हो थोड़ी रेस आ, है ना, क्योंकि डर कोई भी चीज़ तुसी डर के करते हो ना वो परफॉर्मेंस बहुत अफेक्ट करती है। जो बंदा डर के परफॉर्म करता ना वो फिर बिच ना बिच गलती हो ही जाती है। तुसी कोई भी चीज़ करनी है ना बाबे,
ਆਪਦਾ ਕੌਨਫੀਡੈਂਸ ਦਿਖਾਇਆ ਕਰੋ ਅਤੇ ਸ਼ਾਂਤ ਰਿਹਾ ਕਰੋ। ਅਤੇ ਇੱਕ ਕੌਨਫੀਡੈਂਸ, ਇਕੱਲਾ ਕੌਨਫੀਡੈਂਸ ਹੀ ਇੱਦਾਂ ਦੀ ਚੀਜ਼ ਆ, ਚਾਹੇ ਤੁਹਾਡੇ 'ਚ ਬਿਲਕੁਲ ਨਹੀਂ ਹੈਗਾ, ਤੁਸੀਂ ਉਹ ਫੇਕ ਕਰ ਸਕਦੇ ਹੋ। ਠੀਕ ਆ, ਤੁਸੀਂ ਕੋਈ ਵੀ ਚੀਜ਼ ਕਰਨੀ ਆ, ਚਾਹੇ ਉਹ ਕੈਮਰੇ ਮੂਹਰੇ ਬਹਿ ਕੇ ਬੋਲਣਾ ਹੋਵੇ, ਕਦੇ ਵੀ ਡਰ ਕੇ ਨਾ ਕਰੋ। ਠੀਕ ਆ, ਤੁਸੀਂ ਪੂਰੇ ਤੁਸੀਂ ਵੈਲ ਟ੍ਰੇਨਡ ਹੋ, ਚਾਹੇ ਤੁਸੀਂ ਪੂਰੇ ਤਿਆਰ ਹੋ ਨਾ, ਪਰ ਜੇ ਤੁਹਾਡੇ ਦਿਮਾਗ ਵਿੱਚ ਡਰ ਆ, ਤੁਸੀਂ ਵਿੱਚ ਨਾ ਵਿੱਚ ਗਲਤੀ ਕਰ ਜਾਣੀ ਆ। ਠੀਕ ਆ, ਚਾਹੇ ਉਹ ਕੋਈ ਵੀ ਚੀਜ਼ ਹੋਵੇ ਬਾਬੇ, ਚਾਹੇ ਤੁਸੀਂ ਕੈਨੇਡਾ ਆਉਣਾ ਅਤੇ ਤੁਸੀਂ ਆਇਲਸ ਸੈਂਟਰ ਲੱਗੇ ਹੋ ਅਤੇ ਹੁਣ ਸਾਰਿਆਂ ਦੇ ਮੂਹਰੇ ਇੰਗਲਿਸ਼ ਬੋਲਣੀ ਆ, ਸ਼ਾਂਤ ਰਹੋ ਆਪਦਾ, ਕੋਈ ਵੀ ਚੀਜ਼ ਡਰਿਆ ਨਾ ਕਰੋ। ਠੀਕ ਹੈ, ਡਰ ਜਿਹੜਾ ਉਹ ਸਾਰਾ ਦਿਮਾਗ ਵਿੱਚ ਹੁੰਦਾ, ਉਹ ਰਿਐਲਿਟੀ 'ਚ ਨਹੀਂ ਹੁੰਦਾ। ਜੇ ਤੁਸੀਂ ਸਾਰੀ ਕਲਾਸ ਮੂਹਰੇ ਖੜ ਕੇ ਆਏ, ਹੁਣ ਇੰਗਲਿਸ਼ 'ਚ ਸਪੀਚ ਦੇਣੀ ਆ, ਬੰਦਾ ਦਿਮਾਗ 'ਚ ਸੋਚਦਾ ਰਹਿੰਦਾ ਪਤਾ ਨਹੀਂ ਕੀ ਹੋਊਗਾ, ਉਹ ਸਾਰੀਆਂ ਗੱਲਾਂ ਦਿਮਾਗ 'ਚ ਹੁੰਦੀਆਂ ਨੇ, ਰਿਐਲਿਟੀ 'ਚ ਹੁੰਦੀਆਂ ਵੀ ਨਹੀਂ ਹੈਗੀਆਂ, ਉਹ ਸਭ ਕੁਛ ਫੇਕ ਹੁੰਦਾ ਦਿਮਾਗ ਵਿੱਚ। ਓਕੇ, ਕੌਨਫੀਡੈਂਸ ਚਾਹੇ ਤੁਸੀਂ ਫੇਕ ਦਿਖਾ ਦਿਓ, ਪਰ ਕਦੇ ਡਰ ਕੇ ਨਾ ਪਰਫੋਰਮ ਕਰੋ। ਓਕੇ, ਸ਼ਾਂਤ ਰਿਹਾ ਕਰੋ ਆਪਦਾ, ਸਭ ਕੁਛ ਠੀਕ ਆ, ਇਹੀ ਦਿਮਾਗ 'ਚ ਰੱਖਿਆ ਕਰੋ। ਲਾਅ ਨੰਬਰ 29 ਕਹਿੰਦਾ ਪਲੈਨ ਆਲ ਦਾ ਵੇ ਟੂ ਦੀ ਐਂਡ। ਓਕੇ, ਕੋਈ ਵੀ ਚੀਜ਼ ਤੁਸੀਂ ਕਰਨੀ ਆ ਨਾ, ਹਮੇਸ਼ਾ ਪਹਿਲਾਂ ਪਲੈਨ ਬਣਾ ਕੇ ਚੱਲਿਆ ਕਰੋ ਵੀ ਕਿੱਦਾਂ ਸ਼ੁਰੂ ਕਰਨਾ, ਬਾਅਦ 'ਚੋਂ ਕਿਵੇਂ ਕਰਨੀ, ਕਿਵੇਂ ਉਹ ਚੀਜ਼ ਐਂਡ ਹੋਊਗੀ। ਓਕੇ, ਬਹੁਤ ਚਾਹੇ ਕੋਈ ਸਿੰਪਲ ਦੀ ਚੀਜ਼ ਹੋਵੇ, ਚਾਹੇ ਤੁਸੀਂ ਘੁੰਮਣ ਜਾਣਾ ਕਿਤੇ, ਹੈ ਫੋਰ ਐਗਜ਼ਾਮਪਲ, ਹੁਣ ਪਲੈਨ ਬਣਾਇਆ ਯਾਰਾਂ ਦੋਸਤਾਂ ਨਾਲ ਟੋਰਾਂਟੋ ਘੁੰਮਣ ਜਾਣਾ, ਹੈ ਟੋਰਾਂਟੋ ਪਹੁੰਚ ਕੇ ਪਰ ਉੱਥੇ ਕੀ ਕਰੋਗੇ, ਪਲੈਨ ਹੋਊਗਾ ਨਾ ਪਹਿਲਾਂ ਆਪਾਂ ਆਹ ਰੈਸਟੋਰੈਂਟ ਚੱਲਾਂਗੇ, ਫਿਰ ਆਪਾਂ ਆਹ ਚੀਜ਼ ਘੁੰਮਾਂਗੇ। ਠੀਕ ਆ, ਆਪਾਂ ਨੂੰ ਇੰਨਾ ਟਾਈਮ ਹੋ ਜਾਣਾ, ਇੰਨੇ ਕੁ ਵਜੇ ਤੱਕ ਆਪਾਂ ਵਾਪਸ ਆ ਜਾਣਾ। ਸਾਨੂੰ ਬਹੁਤ ਵਾਰ ਹੋਇਆ ਅਸੀਂ ਇੱਦਾਂ ਹੀ ਘੁੰਮਣ ਫਿਰਨ ਨਿਕਲ ਜਾਂਦੇ ਸੀਗੇ, ਬਾਅਦ 'ਚ ਉੱਥੇ ਜਾ ਕੇ ਪਤਾ ਹੀ ਨਹੀਂ ਵੀ ਯਾਰ ਕੀ ਕਰੀਏ। ਇਹ ਇਕੱਲਾ ਘੁੰਮਣ ਫਿਰਨ 'ਚ ਨਹੀਂ, ਕੋਈ ਚੀਜ਼, ਕੋਈ ਵੀ ਚੀਜ਼ ਹੋਵੇ। ਠੀਕ ਹੈ, ਚਾਹੇ ਤੁਸੀਂ ਇੱਕ ਕਿਤਾਬ ਪੜ੍ਹਨੀ ਹੋਵੇ, ਕਿਤਾਬ ਵਿੱਚ 100 ਪੇਜ ਨੇ, ਜੇ ਤੁਸੀਂ ਪਲੈਨ ਕੀਤਾ ਹੋਊਗਾ ਨਾ ਵੀ ਰੋਜ਼ ਮੈਂ 10 ਪੇਜ ਪੜ੍ਹੂੰਗਾ, 10 ਦਿਨਾਂ 'ਚ ਇੱਕ 10 ਦਿਨਾਂ 'ਚ ਫਿਰ ਤੁਸੀਂ ਕਿਤਾਬ ਖਤਮ ਕਰ ਦਿੰਦੇ ਆ। ਜੇ ਐਂ ਕੁਛ ਵੀ ਬਸ ਉਹ ਕਿਤਾਬ ਲੈ ਆਉਂਦੀ, ਪਹਿਲੇ ਦਿਨ 15-20 ਪੇਜ ਪੜ੍ਹਤੇ, ਬਾਅਦ 'ਚੋਂ ਬਸ ਕਿਤਾਬ ਇੱਥੇ ਐਂ ਸਿੜਤੀ, ਨਾ ਕਦੇ ਚੱਕੀ, ਉਹ ਇੱਦਾਂ ਹੀ ਰਹਿੰਦੀ ਆ, ਰੁਲਦੀ ਰਹਿੰਦੀ ਆ। ਹਰੇਕ ਚੀਜ਼ ਪਲੈਨ ਕਰਕੇ ਚੱਲਿਆ ਕਰੋ। ਓਕੇ, ਮੈਂ ਆਹ ਆਹ ਕੁਛ ਕਰਨਾ, ਮੈਂ ਕਹਿੰਦਾ ਜੇ ਤੁਸੀਂ ਆਪਦੀ ਤੁਸੀਂ ਇਹ ਟਰਾਈ ਕਰਕੇ ਦੇਖੋ, ਆਪਦੀ ਲਾਈਫ ਆਪਦਾ ਦਿਨ ਸਕੈਜੂਲ ਕਰਕੇ ਦੇਖੋ। ਠੀਕ ਆ, ਵੀ 9 ਵਜੇ ਮੈਂ ਉੱਠਣਾ, ਠੀਕ ਹੈ, ਉੱਠ ਕੇ ਇੰਨਾ ਟਾਈਮ ਮੈਂ ਤਿਆਰ ਤਿਉਰ ਹੋ ਕੇ ਬ੍ਰੇਕਫਾਸਟ ਕਰਕੇ 9 ਵਜੇ ਮੈਂ ਜਿੰਮ ਜਾਣਾ, ਬਾਅਦ 'ਚੋਂ ਮੈਂ ਮੇਬੀ ਤੁਸੀਂ ਪੜ੍ਹਦੇ ਹੋ, ਬਾਅਦ 'ਚੋਂ ਮੈਂ ਆਪਦੇ ਕਾਲਜ 9 ਵਜੇ ਜਾਣਾ, ਜਾਂ ਜੇ ਤੁਸੀਂ ਕੰਮ ਕਰਦੇ ਹੋ 9 ਤੋਂ 9 ਮੈਂ ਕੰਮ ਕਰਨਾ, ਬਾਅਦ 'ਚੋਂ ਮੈਂ ਵਾਪਸ ਆਊਂਗਾ, ਬਾਅਦ 'ਚੋਂ ਮੈਂ 1 ਘੰਟਾ ਸੋਸ਼ਲ ਮੀਡੀਆ ਲਈ ਵੀਡੀਓ ਬਣਾਊਂਗਾ। ਓਕੇ, 9 ਤੋਂ 9 ਮੈਂ ਫੈਮਿਲੀ ਨਾਲ ਸਪੈਂਡ ਕਰਨਾ। ਸਾਰਾ ਕੁਛ ਜਦੋਂ ਸਕੈਜੂਲ ਕੀਤਾ ਹੁੰਦਾ ਨਾ, ਲਾਈਫ ਬਹੁਤ ਈਜ਼ੀ ਹੋ ਜਾਂਦੀ ਆ। ਇਹ ਲਾਅ ਨੰਬਰ 30 ਕਹਿੰਦਾ ਮੇਕ ਯੂਰ ਅਕੋਂਪਲਿਸ਼ਮੈਂਟ ਸੀਮ ਐਫਰਟਲੈਸ। ਕਿਉਂਕਿ ਕੋਈ ਵੀ ਅਕੋਂਪਲਿਸ਼ਮੈਂਟ ਆ ਨਾ, ਕੋਈ ਵੀ ਤੁਸੀਂ ਚੀਜ਼ ਅਕੋਂਪਲਿਸ਼ ਕੀਤੀ ਆਪਦੀ ਲਾਈਫ ਵਿੱਚ, ਉਹਨੂੰ ਹਮੇਸ਼ਾ ਇੱਦਾਂ ਹੀ ਸ਼ੋਅ ਕਰੋ ਵੀ ਮੇਰੇ ਲਈ ਤਾਂ ਇੱਕ ਖੇਡ ਆ, ਮੈਂ ਤਾਂ ਇਹ ਦੁਬਾਰਾ ਫੇਅਰ ਕਰ ਸਕਦਾ। ਠੀਕ ਹੈ, ਤੁਹਾਨੂੰ ਚੇਤੇ ਆ ਸਕੂਲ ਟਾਈਮ, ਹੈ ਸਕੂਲ ਟਾਈਮ ਜਦੋਂ ਪੇਪਰ ਆ ਰਹੇ ਹੁੰਦੇ ਸੀ, ਕਲਾਸ ਦੇ ਜਿਹੜੇ ਸਭ ਨੂੰ ਹੁਸ਼ਿਆਰ ਬੱਚੇ ਹੁੰਦੇ ਸੀਗੇ, ਉਹਨਾਂ ਨੂੰ ਸਾਰੇ ਇੱਦਾਂ ਹੀ ਕਹਿੰਦੇ ਸੀ ਵੀ ਬਾਈ ਤੈਨੂੰ ਤਾਂ ਕਾਹਦੀ ਟੈਨਸ਼ਨ ਆ, ਵੀ ਤੇਰੇ ਤਾਂ ਵਧੀਆ ਨੰਬਰ ਆ ਹੀ ਜਾਣੇ ਨੇ, ਤੇਰੇ ਲਈ ਤਾਂ ਸੌਖੀ ਖੇਡ ਆ, ਹੈ ਨਾ। ਪਰ ਅਸਲ 'ਚ ਉਹ ਬੰਦਿਆਂ ਨੂੰ ਬਾਬੇ ਸਭ ਨੂੰ ਜ਼ਿਆਦਾ ਟੈਨਸ਼ਨ ਹੁੰਦੀ ਸੀ ਵੀ ਜੇ ਸਾਡੇ ਵਧੀਆ ਨੰਬਰ ਨਾ ਆਏ, ਸਾਡਾ ਉਹ ਇਮੇਜ ਬਦਲ ਜਾਣੀ ਆ, ਹੈ ਨਾ, ਅਤੇ ਉਹ ਸਭ ਨੂੰ ਜ਼ਿਆਦਾ ਮਿਹਨਤ ਕਰਦੇ ਸੀਗੇ। ਪਰ ਉਹ ਜਦੋਂ ਰਿਜ਼ਲਟ ਆਉਂਦੇ ਸੀ, ਵਧੀਆ ਨੰਬਰ ਆ ਜਾਂਦੇ ਸੀ, ਉਹ ਤਾਂ ਹਮੇਸ਼ਾ ਇੱਦਾਂ ਹੀ ਸ਼ੋਅ ਕਰਦੇ ਸੀਗੇ ਵੀ ਇਹ ਤਾਂ ਸਾਡੇ ਲਈ ਖੇਡ ਆ, ਕੋਈ ਵੱਡੀ ਗੱਲ ਨਹੀਂ ਹੈਗੀ, ਅਤੇ ਆਪਾਂ ਨੂੰ ਵੀ ਆਪਾਂ ਵੀ ਉਹਨਾਂ ਦੀ ਯਕੀਨ ਕਰ ਲੈਂਦੇ ਸੀ ਉਹਨਾਂ ਦੀਆਂ ਗੱਲਾਂ, ਹੈ ਨਾ। ਪਰ ਅਸਲ 'ਚ ਉਹ ਸਭ ਨੂੰ ਜ਼ਿਆਦਾ ਮਿਹਨਤ ਕਰਦੇ ਸੀ, ਉਹਨਾਂ ਨੇ ਬੁੱਕ ਪੜ੍ਹੀ ਹੋਊਗੀ ਇਹ ਪੱਕਾ, ਉਹਨਾਂ ਨੇ ਤਾਂ ਹੀ ਇਹ ਹਮੇਸ਼ਾ ਉਹ ਇੱਦਾਂ ਹੀ ਸ਼ੋਅ ਕਰਦੇ ਨੇ ਵੀ ਇਹ ਸਾਡੇ ਲਈ ਕੋਈ ਵੱਡੀ ਚੀਜ਼ ਨਹੀਂ ਗੀ। ਤਾਂ ਕਰਕੇ ਔਥਰ ਕਹਿੰਦਾ ਮੇਕ ਯੂਰ ਅਕੋਂਪਲਿਸ਼ਮੈਂਟ ਸੀਮ ਐਫਰਟਲੈਸ, ਕੋਈ ਵੀ ਚੀਜ਼ ਹੋਵੇ ਚਾਹੇ, ਠੀਕ ਆ, ਤੁਸੀਂ ਹਮੇਸ਼ਾ ਇੱਦਾਂ ਹੀ ਸ਼ੋਅ ਕਰੋ ਵੀ ਐਡੀ ਕੋਈ ਵੱਡੀ ਚੀਜ਼ ਗੱਲ, ਐਡੀ ਕੋਈ ਵੱਡੀ ਖੇਡ ਨਹੀਂ ਗੀ, ਇਹ ਮੇਰੇ ਲਈ ਈਜ਼ੀ ਆ, ਮੈਂ ਦੁਬਾਰਾ ਫੇਅਰ ਕਰ ਸਕਦਾ। ਅਤੇ ਅੱਜ ਦੀ ਵੀਡੀਓ ਇੱਥੇ ਖਤਮ ਹੁੰਦੀ ਆ ਬਾਬਿਓ, ਜੇ ਤੁਹਾਨੂੰ ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਅਤੇ ਸਬਸਕ੍ਰਾਈਬ ਕਰ ਦਿਓ। ਅਤੇ ਆਹ ਬੁੱਕ ਬਹੁਤ, ਮਤਲਬ ਆਪਾਂ ਲਾਅ ਨੰਬਰ 30 ਤੱਕ ਪਹੁੰਚ ਗਏ, ਮੈਂ ਅਗਲੀ ਵੀਡੀਓ 'ਚ ਕੋਸ਼ਿਸ਼ ਕਰੂੰ ਇੱਕ ਵੀਡੀਓ 'ਚ ਜ਼ਿਆਦਾ ਲੋਕ ਕਵਰ ਹੋ ਜਾਣ, ਸੋ ਆਹ ਤਾਂ ਬਹੁਤ ਛੇਤੀ ਖਤਮ ਹੋਣ ਵਾਲੀ ਆ। ਠੀਕ ਆ, ਅਤੇ ਆਉਣ ਵਾਲੇ ਪ੍ਰੋਜੈਕਟ ਦੇਖਿਓ, ਬਹੁਤ ਘੈਂਟ ਘੈਂਟ ਵੀਡੀਓ ਆਪਾਂ ਲਿਆ ਰਹੇ ਹਾਂ। ਠੀਕ ਹੈ, ਪਹਿਲਾਂ ਥੋੜ੍ਹੇ ਜਿਹੇ ਬਿਜ਼ੀ ਸੀ, ਹੁਣ ਰੈਗੂਲਰ ਦੁਬਾਰਾ ਫੇਰ ਵੀਡੀਓ ਆਉਣ ਲੱਗ ਜਾਣੀਆਂ ਨੇ। ਅਤੇ ਜੇ ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਅਤੇ ਸਬਸਕ੍ਰਾਈਬ ਕਰ ਦਿਓ ਦੁਬਾਰਾ, ਅਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।